ਆਪਣੇ ਕੋਲ ਸਿਰਫ ਇੱਕ ਹੀ ਨਸਲ ਮਿਲੂਗੀ ਤੁਹਾਨੂੰ, ਇਹ ਹੈਗੀ ਹੈ ਬੀਟਲ ਨਸਲ। ਇਹ ਅੰਮ੍ਰਿਤਸਰੀ ਨਸਲ ਹੁੰਦੀ ਸੀ। ਦੇਖੋ ਜੀ, ਰੰਗ ਤੇ ਦੂਜੀ ਚੀਜ਼ ਆ ਜਾਂਦੀ ਹੈ। ਰੰਗ ਜਿਹਨੂੰ ਜਿਹੜਾ ਰੰਗ ਪਸੰਦ ਹੋਵੇ, ਜਿਹਦੀ ਅੱਖਾਂ ਨੂੰ ਜਿਹੜਾ ਰੰਗ ਪਸੰਦ ਹੋਵੇ ਉਹਨੂੰ ਪ੍ਰੈਫਰੈਂਸ ਦਿੰਦਾ ਉਹ। ਇਹ ਸਾਡਾ ਸ਼ੇਰ ਬੱਕਰਾ ਹੈਗਾ ਤੇ ਇਹਦੀ ਇਸ ਟਾਈਮ 42 ਇੰਚ ਹਾਈਟ ਹੈਗੀ ਹੈ। ਇਹਨਾਂ ਦੀ ਸਭ ਤੋਂ ਵੱਡੀ ਪਛਾਣ ਹੈ ਕਿ ਇਹਨਾਂ ਦੇ ਕੰਨ, ਇਹਨਾਂ ਦੇ ਸਿੰਗ ਤੇ ਇਹਨਾਂ ਦੀ ਅੱਖਾਂ, ਜਿਹਦੇ ਵਿੱਚੋਂ ਇਹ ਪਛਾਣੇ ਜਾਂਦੇ ਨੇ। ਜਿਹੜੇ ਕੰਨ ਨੇ ਉਹ ਆਪਣਾ ਜਿੰਨੇ ਲੰਬੇ ਹੁੰਦੇ ਨੇ ਉਨੇ ਵਧੀਆ ਇਹਨਾਂ ਦੀ ਨਸਲ ਹੁੰਦੀ ਹੈ, ਤੇ ਚਿੱਟੀਆਂ ਅੱਖਾਂ ਹੁੰਦੀਆਂ ਨੇ ਇਹਨਾਂ ਦੀਆਂ, ਤੇ ਸਿੰਗ ਛੋਟੇ ਛੋਟੇ ਹੁੰਦੇ ਨੇ। ਤਾਂ ਇਹਦੀ ਕੀਮਤ ਭਾਜੀ ਕਿੰਨੀ? 15,000 ਹੈ। ਇਹਦੀ ਕੀਮਤ ਕੋਈ ਨਹੀਂ ਲਾ ਸਕਦਾ ਜੀ। ਇਹ ਜਿਹੜਾ ਰੰਗ ਹੈਗਾ, ਇਹ ਰੰਗ ਕਿਤੇ ਵੀ ਨਹੀਂ ਮਿਲ ਸਕਦਾ। ਇਹ ਬਹੁਤ ਵਧੀਆ ਪੱਠ ਹੈਗੀ ਸਾਡੀ। ਇਹ ਕਿਸੇ ਨੂੰ ਨਾ ਵੇਚਣੀ, ਇਹ ਆਪਣੇ ਇਹ ਸ਼ੌਂਕੀਆ ਤੌਰ ਤੇ ਰੱਖੇ ਹੋਇਆ। ਜਿੱਥੇ ਪੰਜਾਬ ਦੇ ਜ਼ਿਆਦਾਤਰ ਕਿਸਾਨ ਝੋਨੇ ਤੇ ਕਣਕ ਦੀ ਖੇਤੀ ਕਰਦੇ ਹਨ ਤੇ ਕੇਂਦਰ ਕੋਲੋਂ MSP ਦੀ ਗਰੰਟੀ ਮੰਗਣ ਲਈ ਲਗਾਤਾਰ ਹੀ ਪ੍ਰਦਰਸ਼ਨ ਕਰਦੇ ਹਨ, ਉੱਥੇ ਹੀ ਅੰਮ੍ਰਿਤਸਰ ਵਿੱਚ ਇੱਕ ਕਿਸਾਨ ਵੱਲੋਂ ਬੱਕਰੀਆਂ ਦੀ ਫਾਰਮ ਲਗਾਇਆ ਗਿਆ ਹੈ ਤੇ ਵੱਖ-ਵੱਖ ਤਰੀਕੇ ਦੀਆਂ ਕਰੀਬ 50 ਤੋਂ ਵੱਧ ਬੱਕਰੀਆਂ ਰੱਖੀਆਂ ਗਈਆਂ। ਕਿਸਾਨ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ ਤੇ ਕਦੋਂ ਦਿਮਾਗ 'ਚ ਆਈਡੀਆ ਆਇਆ ਕਿ ਬੱਕਰੀ ਫਾਰਮ ਵੀ ਖੋਲ੍ਹਿਆ ਜਾ ਸਕਦਾ ਹੈ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰਾ ਨਾਮ ਚੰਜੋਤ ਸਿੰਘ ਹੈਗਾ ਤੇ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ। ਤੇ ਆਪਾਂ ਪਿਛਲੇ 1 ਸਾਲ ਤੋਂ ਬੱਕਰੀ ਫਾਰਮ ਚਲਾ ਰਹੇ ਹਾਂ ਆਪਣਾ। ਤੇ ਹੁਣ ਆਪਣੇ ਕੋਲ 50 ਤੋਂ ਉੱਤੇ ਬੱਕਰੀਆਂ ਨੇ ਤੇ ਜਿਨ੍ਹਾਂ ਦੇ ਆਪਾਂ ਬੱਚੇ ਕਰਕੇ ਉਹਨਾਂ ਨੂੰ ਵੇਚਦੇ ਹਾਂ ਅੱਗੇ। ਕੀ ਕਿੰਨਾ ਕੁ ਫਾਇਦਾ ਹੈ ਬੱਕਰੀ ਫਾਰਮ ਦੇ ਵਿੱਚ? ਕੀ ਲੱਗਦਾ ਹੈ ਕਿ ਜਿਹੜੀ ਝੋਨੇ ਜਾਂ ਫਸਲ ਦੀ ਜਾਂ ਹੋਰ ਜਿਹੜੀਆਂ ਖੇਤੀ ਕਰਦੇ ਆ ਆਪਾਂ, ਉਹਦੇ ਨਾਲੋਂ ਜ਼ਿਆਦਾ ਮੁਨਾਫਾ ਬੱਕਰੀ ਫਾਰਮ 'ਚ ਹੈਗਾ? ਜੀ ਵੇਖੋ, ਇਹਦਾ ਮੁਨਾਫਾ ਇਦਾਂ ਕਹਿ ਸਕਦੇ ਹਾਂ ਜਿੱਦਾਂ ਆਪਾਂ ਨੂੰ ਇੰਟਰਸਟ ਮਿਲਦਾ ਕਿਸੇ ਚੀਜ਼ ਤੇ। ਜੀ ਠੀਕ ਹੈ, ਆਪਾਂ ਕਹਿੰਦੇ ਕਿ ਆਪਾਂ 100 ਰੁਪਏ ਇਨਵੈਸਟ ਕੀਤਾ ਤੇ ਆਪਾਂ ਨੂੰ 10% ਇੰਟਰਸਟ ਮਿਲਿਆ ਤੇ 10 ਰੁਪਏ ਬਣ ਕੇ ਲਾਗੇ ਨਾਲ। ਤੇ ਇਹਦੇ ਵਿੱਚ ਹੈਗਾ, ਜੇ ਆਪਾਂ ਇਹਦੇ ਵਿੱਚ 100 ਰੁਪਏ ਲਾਉਂਦੇ ਤੇ ਇਹਦੇ ਵਿੱਚ ਸਾਨੂੰ 100 ਰੁਪਏ ਬਣ ਜਾਂਦੇ ਨੇ। 100% ਇੰਟਰਸਟ ਮਿਲਦਾ ਇਹਦੇ ਵਿੱਚ ਸਾਨੂੰ। ਜੀ 100% ਜਿਹੜਾ ਇੰਟਰਸਟ ਉਹ ਮਿਲਦਾ। ਕਿਹੜੀਆਂ ਬੱਕਰੀਆਂ ਤੁਹਾਡੇ ਕੋਲ ਹੈ? ਕੀ ਇਹਨਾਂ 'ਚ ਕੋਈ ਕਿਸਮਾਂ ਵੀ ਹੁੰਦੀਆਂ, ਜਿੱਦਾਂ ਘੋੜੀਆਂ ਚ ਲਾ ਲਓ, ਵੱਖ-ਵੱਖ ਕਿਸਮਾਂ ਦੀਆਂ ਘੋੜੀਆਂ ਹੁੰਦੀਆਂ, ਕਿ ਬੱਕਰੀਆਂ 'ਚ ਵੀ ਵੱਖ-ਵੱਖ ਕਿਸਮਾਂ ਦੀਆਂ ਬੱਕਰੀਆਂ ਹੁੰਦੀਆਂ? ਆਪਣੇ ਕੋਲ ਸਿਰਫ ਇੱਕ ਹੀ ਨਸਲ ਮਿਲੂਗੀ ਤੁਹਾਨੂੰ, ਇਹ ਹੈਗੀ ਹੈ ਬੀਟਲ ਨਸਲ। ਇਹ ਅੰਮ੍ਰਿਤਸਰੀ ਨਸਲ ਹੁੰਦੀ ਸੀ ਤੇ ਇਹੀ ਆਪਾਂ ਰੱਖੀ ਹੈ ਮੇਨ, ਬੀਟਲ ਨਸਲ ਹੈਗੀ ਹੈ ਜੀ। ਤਾਂ ਇਸ ਤੋਂ ਇਲਾਵਾ ਵੀ ਹੋਰ ਨਸਲਾਂ ਹੁੰਦੀਆਂ ਬੱਕਰੀਆਂ ਦੇ ਵਿੱਚ? ਨਸਲਾਂ ਦੇ ਦੇਖੋ ਬਹੁਤ ਸਾਰੀਆਂ ਨੇ, ਬਹੁਤ ਸਾਰੀਆਂ। ਕੋਈ ਮਿਕਸ ਵੀ ਹੈ, ਕੋਈ ਹਾਈਬ੍ਰਿਡ ਵੀ ਹੈ, ਕੋਈ ਬਹੁਤ ਸਾਰੀਆਂ ਨਸਲਾਂ ਨੇ ਤੇ ਆਪਣਾ ਇਹਦੇ ਵਿੱਚ। ਪਰ ਆਪਾਂ ਸਿਰਫ ਬੀਟਲ ਦਾ ਹੀ ਕੰਮ ਕਰਦੇ ਹਾਂ, ਪਿਓਰ ਬੀਟਲ ਦਾ। ਜੀ ਤਾਂ ਦੱਸੋਗੇ ਕਿ ਬਹੁਤ ਸਾਰੇ ਰੰਗ ਵੀ, ਇਹਨਾਂ ਦੇ ਰੰਗਾਂ ਨੂੰ ਲੈ ਕੇ ਵੀ ਰੇਟ ਦਾ ਵਾਧਾ ਘਾਟਾ ਹੁੰਦਾ ਹੈ? ਦੇਖੋ ਜੀ, ਰੰਗ ਤੇ ਦੂਜੀ ਚੀਜ਼ ਆ ਜਾਂਦੀ ਹੈ। ਰੰਗ ਜਿਹਨੂੰ ਜਿਹੜਾ ਰੰਗ ਪਸੰਦ ਹੋਵੇ, ਜਿਹਦੀ ਅੱਖਾਂ ਨੂੰ ਜਿਹੜਾ ਰੰਗ ਪਸੰਦ ਹੋਵੇ ਉਹਨੂੰ ਪ੍ਰੈਫਰੈਂਸ ਦਿੰਦਾ ਉਹ। ਜੀ ਇੱਥੇ ਬਹੁਤ ਸਾਰੇ ਬੱਕਰੀਆਂ ਦੇ ਬੱਚੇ ਵੀ ਹੈ। ਅਸੀਂ ਦਿਖਾਉਣਾ ਚਾਹਾਂਗੇ ਕਿ ਬਹੁਤ ਸਾਰੀਆਂ ਬੱਕਰੀਆਂ ਇਸ ਫਾਰਮ 'ਚ ਵੀ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਬੱਕਰੀਆਂ ਜਿਹੜੀਆਂ ਇਸ ਤੋਂ ਇਲਾਵਾ ਇੱਕ ਫਾਰਮ ਹੈ, ਉੱਥੇ ਭਾਜੀ ਹੁਣਾਂ ਨੇ ਰੱਖੀਆਂ ਹੋਈਆਂ। ਭਾਜੀ, ਕੀ ਪਹਿਚਾਣ ਕੀ ਹੈ ਜਿਹੜੀ ਤੁਸੀਂ ਨਸਲ ਦੱਸਣ ਦੇ? ਉਹਨਾਂ ਦੀ ਪਹਿਚਾਣ ਕੀ ਹੈ? ਇਹਨਾਂ ਦੀ ਸਭ ਤੋਂ ਵੱਡੀ ਪਛਾਣ ਹੈ ਕਿ ਇਹਨਾਂ ਦੇ ਕੰਨ, ਇਹਨਾਂ ਦੇ ਸਿੰਗ ਤੇ ਇਹਨਾਂ ਦੀ ਅੱਖਾਂ, ਜਿਹਦੇ ਵਿੱਚੋਂ ਇਹ ਪਛਾਣੇ ਜਾਂਦੇ ਨੇ। ਜਿਹੜੇ ਕੰਨ ਨੇ ਉਹ ਆਪਣਾ ਜਿੰਨੇ ਲੰਬੇ ਹੁੰਦੇ ਨੇ ਉਨੇ ਵਧੀਆ ਇਹਨਾਂ ਦੀ ਨਸਲ ਹੁੰਦੀ ਹੈ, ਤੇ ਚਿੱਟੀਆਂ ਅੱਖਾਂ ਹੁੰਦੀਆਂ ਨੇ ਇਹਨਾਂ ਦੀਆਂ, ਤੇ ਸਿੰਗ ਛੋਟੇ ਛੋਟੇ ਹੁੰਦੇ ਨੇ। ਭਾਜੀ, ਇੱਕ ਆਪਾਂ ਆ ਦੇਖਦੇ ਪਏ ਆ, ਇੱਥੇ ਬਹੁਤ ਸਾਰੀਆਂ ਬੱਕਰੀਆਂ ਤੇ ਇੱਕ ਬੱਕਰਾ ਇੱਧਰ ਵੱਖਰਾ ਇਕੱਲਾ ਸਾਈਡ ਤੇ ਰੱਖਿਆ। ਇਹਦਾ ਕੀ ਕਾਰਨ ਹੈ? ਕੀ ਇਹ ਪੈ ਜਾਂਦਾ ਬੰਦਿਆਂ ਨੂੰ? ਇਹ ਸਾਡਾ ਸ਼ੇਰ ਬੱਕਰਾ ਹੈਗਾ ਤੇ ਇਹ ਸਾਡਾ ਬਰੀਡਰ ਹੈਗਾ। ਇਹਦੀ ਇਸ ਟਾਈਮ 42 ਇੰਚ ਹਾਈਟ ਹੈਗੀ ਹੈ। ਅੱਛਾ ਜੀ। ਤੇ ਇਹਦੇ ਹੀ ਬੱਚੇ ਨੇ ਤੇ ਇੱਕ ਹੋਰ ਬਰੀਡਰ ਹੈਗਾ ਸਾਡੇ ਕੋਲ ਜੀ। ਤੇ ਇਹਦੇ ਮੈਕਸਿਮਮ ਇਹਦੇ ਬੱਚੇ ਨੇ। ਇੱਕ ਬਰੀਡਰ ਹੋ ਲਿਆ ਪਰ ਉਹ ਹਲੇ ਨਵਾਂ ਹੈਗਾ। ਅੱਛਾ। ਤਾਂ ਇਸੇ ਲਈ ਇਹਨੂੰ ਕੱਲੇ ਨੂੰ ਰੱਖਿਆ ਕਿ ਇਹ ਬੱਕਰੀਆਂ ਨੂੰ ਵੀ ਪੈ ਜਾਂਦਾ? ਹਾਂ, ਇਹ ਬੱਕਰੀਆਂ ਨੂੰ ਵੀ ਪੈ ਜਾਂਦਾ, ਬੰਦਿਆਂ ਨੂੰ ਵੀ ਪੈ ਜਾਂਦਾ। ਅੱਛਾ। ਤਾਂ ਇਹਦਾ ਫਾਇਦਾ ਕੀ ਆ? ਹੋਰ ਇਹਦੇ ਫਾਇਦੇ ਕੀ ਹੈਗੇ? ਇਹ ਵੇਖੋ, ਇਹਦਾ ਫਾਇਦਾ ਤੇ ਆਪਣਾ ਜਿਹੜੀ ਹੈਗੀ ਨਾ, ਇਹਨਾਂ ਦੀ ਜਿੰਨੀ ਵਧੀਆ ਕੁਆਲਿਟੀ ਤੁਹਾਨੂੰ ਦਿਖ ਰਹੀ ਹੈ, ਜਿੰਨੇ ਕਾਲੇ ਤੁਹਾਨੂੰ ਦਿਖ ਰਹੇ ਨੇ, ਜੈਟ ਬਲੈਕ ਬੱਕਰਾ ਹੈਗਾ ਇਹ ਜੀ। ਤੇ ਇਹ ਜੈਟ ਬਲੈਕ ਹੀ ਬੱਚੇ ਹੁੰਦੇ ਨੇ ਇਹਦੇ। ਤੇ ਹੋਰ ਵੀ ਤੁਹਾਨੂੰ ਜਿੰਨਾ ਰੰਗ ਦੇਦਾ ਇਹਦਾ, ਤੇ ਇਹਦਾ ਹੀ ਹੈਗਾ ਸਾਰਾ ਕੰਟਰੀਬਿਊਸ਼ਨ ਇਹਦੇ ਵਿੱਚ। ਜੀ। ਤਾਂ ਭਾਜੀ, ਕਿੰਨੇ ਤੋਂ ਇਹਦੀ ਸ਼ੁਰੂਆਤ ਹੋ ਜਾਂਦੀ ਬੱਕਰੀਆਂ ਦੀ, ਤੇ ਕਿੱਥੋਂ ਤੱਕ ਇਹਨਾਂ ਦੀ ਕੀਮਤ ਜਾਂਦੀ ਹੈ? ਦੇਖੋ, ਬੱਕਰੀਆਂ ਦੇ ਬੱਚਿਆਂ ਦੀ ਸ਼ੁਰੂਆਤ ਆਪਣਾ 6000 7000, ਜਿੱਦਾਂ ਮਤਲਬ ਮੰਨ ਲਓ ਜੰਮਦਾ ਬੱਚਾ ਹੀ ਇਹਦਾ 6-7000 ਦਾ ਬੋਲ ਜਾਂਦਾ। ਤੇ ਉਸ ਤੋਂ ਉੱਤੇ ਫਿਰ ਇਹਦੀ ਕੀਮਤ ਉਹਦੀ ਕੁਆਲਿਟੀ ਦੇ ਹਿਸਾਬ ਨਾਲ ਹੁੰਦੀ ਹੈ, ਉਹਦੇ ਕੰਨ ਵੇਖ ਕੇ। ਤੁਹਾਡੀ ਗੱਲ ਕਰੀਏ ਤੇ ਤੁਹਾਡੇ ਕੋਲ ਕਿੰਨੀ ਕੁ ਕੀਮਤ ਤੱਕ ਦੀਆਂ ਬੱਕਰੀਆਂ ਹੈਗੀਆਂ? ਸਾਡੇ ਕੋਲ ਇਸ ਟਾਈਮ ਤੇ ਜਿਹੜੀ ਹੈਗੀ ਨਾ ਪੱਠਾਂ, ਉਹ 7000 ਤੋਂ ਸਟਾਰਟ ਨੇ। ਅੱਛਾ। ਤੇ 7000 ਤੋਂ ਸਟਾਰਟ, ਉਸ ਤੋਂ ਉੱਤੇ ਉਹਨਾਂ ਦੀ ਕੁਆਲਿਟੀ ਬੋਲਦੀ ਹੈ।
ਫਿਰ ਵੀ ਕਿੱਥੇ ਤੱਕ ਹੱਦ ਕਿੱਥੋਂ ਤੱਕ ਹੈ ਤੁਹਾਡੇ ਕੋਲ? ਜੇ ਪੱਠਾਂ ਦੀ ਗੱਲ ਕੀਤੀ ਜਾਵੇ ਤੇ 15000 ਤੱਕ ਦੀ ਪੱਠ ਹੈ ਆਪਣੇ ਕੋਲ ਇੱਕ ਪਿਓਰ ਚਿੱਟੀ ਪੱਠ ਵੀ ਹੈਗੀ ਹੈ, ਉਹਦੀ ਕੀਮਤ ਕੋਈ ਨਹੀਂ ਲਾ ਸਕਦਾ। ਪੱਠ ਕਿਹਨੂੰ ਕਹਿੰਦੇ ਜਿਹੜਾ ਬੱਚਾ ਹੁੰਦਾ? ਜਿਹਨੂੰ ਬੱਚੇ ਨੂੰ ਪੱਠ ਕਹਿੰਦੇ ਨੇ। ਜੀ ਤਾਂ ਬਿਲਕੁਲ ਆ ਜਿਹੜਾ ਇੱਕ ਚਿੱਟੇ ਰੰਗ ਦਾ ਬੱਚਾ ਅਸੀਂ ਦਿਖਾਵਾਂਗੇ ਬੈਠਾ ਹੈ, ਤਾਂ ਇਹਦੀ ਕੀਮਤ ਭਾਜੀ ਕਿੰਨੀ? 15000 ਹੈ। ਇਹਦੀ ਕੀਮਤ ਕੋਈ ਨਹੀਂ ਲਾ ਸਕਦਾ ਜੀ। ਇਹ ਜਿਹੜਾ ਰੰਗ ਹੈਗਾ, ਇਹ ਰੰਗ ਕਿਤੇ ਵੀ ਨਹੀਂ ਮਿਲ ਸਕਦਾ। ਇਹ ਬਹੁਤ ਵਧੀਆ ਪੱਠ ਹੈਗੀ ਸਾਡੀ, ਇਹ ਕਿਸੇ ਨੂੰ ਨਾ ਵੇਚਣੀ, ਇਹ ਆਪਣੇ ਇਹ ਸ਼ੌਂਕੀਆ ਤੌਰ ਤੇ ਰੱਖੇ ਹੋਇਆ। ਤਾਂ ਜਿਹੜੇ ਚਿੱਟੇ ਰੰਗ ਦੀ ਬੱਕਰੀ ਤੁਸੀਂ ਦੇਖ ਰਹੇ ਹੋ, ਇਹ ਭਾਜੀ ਹੁਣਾਂ ਨੇ ਇਹ ਸ਼ੌਂਕੀਆ ਤੌਰ ਤੇ ਰੱਖੀ ਹੋਈ ਹੈ। ਤਾਂ ਖਾਸ ਪਹਿਚਾਣ ਜਿਹੜੀ ਅੰਮ੍ਰਿਤਸਰੀ ਬੱਕਰੀ ਉਹਦੀ ਇਹ ਹੈ ਕਿ ਕੰਨ, ਮੇਰੇ ਖਿਆਲ ਭਾਜੀ ਇਹ 1 ਫੁੱਟ ਦਾ ਕੰਨ ਹੋਏਗਾ। ਇਹ ਫੁੱਟ ਦਾ ਕੰਨ ਹੋਣਾ ਜੀ, ਫੁੱਟ ਤੋਂ ਉੱਤੇ ਹੀ ਹੋਣਾ ਕੰਨ। ਜੀ ਜੀ। ਤਾਂ ਇਹ ਖਾਸ ਪਹਿਚਾਣ ਹੈ ਅੰਮ੍ਰਿਤਸਰੀ ਬੱਕਰੀਆਂ ਦੀ। ਤਾਂ 1 ਫੁੱਟ ਦੇ ਕੋਲ ਦਾ ਹਜੇ ਬੱਚੇ ਆ, ਤੇ 1 ਫੁੱਟ ਦੇ ਕੋਲ ਇਹਨਾਂ ਦੇ ਕੰਨ ਜਿਹੜੇ ਆ। ਜਿਹੜੀ ਵੀ ਬੱਕਰੀ ਆਪਾਂ ਵੇਖ ਲਈਏ, ਆਹ ਬੱਕਰੀ ਵੇਖ ਲਈਏ, ਇਹਦਾ ਵੀ ਕੰਨ ਜਿਹੜਾ 1 ਫੁੱਟ ਤੋਂ ਉੱਪਰ ਹੈ। ਭਾਜੀ ਫਿਰ ਇਹਨਾਂ ਦਾ ਜਿਹੜਾ ਦੁੱਧ ਹੈ ਉਹ ਵੀ ਤੁਸੀਂ ਸੇਲ ਕਰਦੇ ਜੇ ਕਿ ਫਿਲਹਾਲ ਬੱਕਰੀਆਂ ਹੀ ਸੇਲ ਕਰਦੇ? ਦੁੱਧ ਵੇਖੋ, ਹੁਣ ਜਿੱਦਾਂ ਡੇਂਗੂ ਦਾ ਸੀਜ਼ਨ ਆ ਜਾਂਦਾ ਤੇ ਲੋਕੀ ਦੁੱਧ ਵੀ ਲੈ ਕੇ ਜਾਂਦੇ ਨੇ, ਤੇ ਉਦੋਂ ਦੁੱਧ ਸੇਲ ਹੁੰਦਾ ਇਹਦਾ, ਕਾਫੀ ਅੱਛਾ ਦੁੱਧ ਸੇਲ ਹੁੰਦਾ ਇਹਦਾ। ਦੁੱਧ ਦੀ ਵੀ ਕੀਮਤ ਘੱਟ ਤੋਂ ਘੱਟ ਨਹੀਂ ਤੇ 400-500 ਰੁਪਏ ਕਿਲੋ ਨੂੰ ਜਾਂਦੀ ਹੈ। ਤਾਂ ਫਿਰ ਬੱਕਰੀ